भी खेचल हो तैयारी है ना, गिनती दिन बाकी ने गे। 30 नंबर 1 दसंबर 2-3 चार दिन का मेला गा पशु मंडी तनौला बरनाले दे लागे रह जांदा, बरनाला जिला पैंदा गा। मझां रखणियां कैमरा थल्ले अपणियां चवाई वालियां जी, चवाई वालियां मझां 24 तरीक नूं रात नूं बस 12 बजे तक हदों वध आ सकदी है, 12 तों बाद किसे नूं एंट्री नहीं मिलणी। यानी कि 24 तरीक तों पहलां एंट्री जिहड़ी दुद्ध चवाई वाले भरा करवा सकदे ने, करवा सकदे आ। जे इत्थे आ के नहीं करवाउणी तां ऑनलाइन भी हो जूगी, ऑनलाइन भी हो जूगी, कि ऑनलाइन पेमेंट कर दो, ऑनलाइन जिहड़ी मतलब हांजी वी आपदी रसीद सांभ के रख लो, रसीद सांभ के रख लो। सति श्री अकाल दोस्तों, अज दी वीडियो स्वागत है। तो सारे किसान भरावां नूं जाण के बहुत खुशी होगी, जिहड़ा मेला गा बहुत थोड़े दिन घट रहे गए हैं ना बई पिंदी। हाँ जी, हाँ जी। तो अज दी वीडियो दे विच जिहड़ी पूरी जानकारी देनी है, डिटेल दे विच देनी है। सो बई पिंदी अपने नाल है, तो मेला भी वड्डा हो गया क्योंकि मेला पहला ही वड्डा सी, इंटरनेशनल मेला सीगा। हाँ जी। तो हुण जिहड़े कैटागरियां ने उह वधा दित्तियां। हाँ जी बई, हुण तां तीसरा मेला आ गया ना अपना, तीसरा मेला। जिहड़ी मेले दी तरीक आ बई पिंदी, हाँ जी, सब तों पहलां उह दस्सो वी तरीक किन्नी रखी है। हाँ जी, सब तों पहलां सति श्री अकाल जी, जिन्ने वी देखदे आ भरा, राम राम, सति श्री अकाल, सलाम जी। तरीक बई जी इत्थे अपनी 30 नवंबर है जी, 30 नवंबर नूं। हाँ जी, एंट्री पशु जिहड़े ब्यूटी कंपीटीशन, पहलां तां आपां चवाई तों चल पईए जी, पहलां आपां डेट ही दस्सीए। 30 नंबर 1-2-3 दसंबर। हाँ जी, चार दिन का मेला हो गया, चार दिन का मेला, पहला अपना 3 दिन का मेला सीगा, चार दिन का मेला है। यानी कि चार दिन दर्शक इथे आके मतलब पूरा आनंद ले सकते। पहला 32 कैटेगरियां होंदियां, 29 तो 32 जी, 53 कैटेगरियां जी। हाँ जी, तो जिहड़ी दुद्ध चवाई के मुकाबले ने, हाँ जी भरे, तो वह किन्नी तरीक तो शुरू हो जाएंगे भरे? दुद्ध चवाई दी जिहड़ियां मैसां सीगियां जिवें मगरली बार अपनी जिहड़ियां मझां आउंदियां उह रात नूं 12 बजे तक होंदियां जी। इस बारी भी इवें जिक्र ही है वी जिहड़ी चवाई वाली मझ आउणी है, कई बार दूरों आउंदी है, लेट आउंदी है, उह 24 तरीक नूं रात नूं 12 बजे तक है। यानी कि 25 तरीक दे विच उहने एंटर नहीं होना मझ ने जी। उदों पहलां जिहड़ा कोई गड्डी खराब हुंदी जां कुछ होर हुंदा है ते किन्ना मर्जी मजबूरी होवे, क्योंकि 24 वालियां जिहड़ियां मझां गईआं, मझां रखणियां कैमरा थल्ले अपणियां चवाई वालियां जी, चवाई वालियां मझां 24 तरीक नूं रात नूं बस 12 बजे तक हदों वध आ सकदी है, 12 तों बाद किसे नूं एंट्री नहीं मिलणी। यानी कि 24 तरीक तों पहलां एंट्री जिहड़ी दुद्ध चवाई वाले भरा करवा सकदे ने, करवा सकदे आ। जे इत्थे आ के नहीं करवाउणी तां ऑनलाइन भी हो जूगी, ऑनलाइन भी हो जूगी, ऑनलाइन पेमेंट कर दो, ऑनलाइन जिहड़ी मतलब हांजी वी रसीद सांभ के रख लो, रसीद सांभ के रख लो। ਯਾਨੀ ਕਿ ਜਿਹੜੀ ਦੁੱਧ ਚਵਾਈ ਮੱਝਾਂ ਲਿਆਉਣੀਆਂ ਪੈਣਗੀਆਂ ਜੀ। ਹਾਂ, ਕਈ ਵਾਰੀ ਭੁਲੇਖਾ ਪੈ ਜਾਂਦਾ, ਅਗਲਾ ਕਹਿੰਦਾ ਐਂਟਰੀ ਕਰਾ ਕੇ ਛੱਡ ਦਈਏ, ਨਹੀਂ, ਮੱਝਾਂ ਯਾਨੀ ਕਿ 24 ਨੂੰ ਰਾਤ ਨੂੰ 12 ਵਜੇ ਤੱਕ ਆਉਣਗੀਆਂ, ਕੈਮਰੇ ਉੱਤੇ ਲੱਗੇ ਹੋਣਗੇ, ਜਿਹੜੀਆਂ ਮੱਝਾਂ ਦੀ ਪੂਰੀ ਫੁੱਲ ਇਮਾਨਦਾਰੀ ਦੇ ਵਿੱਚ ਚਵਾਈ ਹੋਣੀ। 30 ਤਰੀਕ ਨੂੰ ਵੀਰੇ ਖਾਲੀ ਹੋਣਗੇ ਬਿੰਦੀ ਇਹ? ਹਾਂਜੀ, 30 ਨੂੰ ਖਾਲੀ ਹੋ ਜਾਣਗੀਆਂ ਜੀ। 30 ਨੂੰ ਖਾਲੀ ਹੋ ਜਾਣਗੀਆਂ। ਇੱਕ ਅੱਧਾ ਟਾਈਮ ਆਪਾਂ ਮੇਲੇ ਤੇ 4 ਟਾਈਮ ਚਵਾਈ ਹੁੰਦੀ ਹੈ, ਆਪਣੇ ਤੇ 6 ਟਾਈਮ ਹੋ ਜਾਂਦੀ ਹੈ ਖਾਲੀ ਕਰਨ ਤੱਕ। ਜਿਹੜੇ ਦੁੱਧ ਚਵਾਈ ਦੇ ਮੁਕਾਬਲੇ ਰੱਖੇ ਨੇ ਉਹ ਮੂਹਰਾ ਤੇ ਨੀਲੀ ਰਾਵੀ ਦੀ ਨੇ ਦੋਨੇ। ਜਿਹੜੀ ਦੁੱਧ ਚਵਾਈ ਦੇ ਮੁਕਾਬਲੇ ਮੂਹਰਾ ਤੇ ਨੀਲੀ ਰਾਵੀ ਵੱਡੀ ਮੱਝ ਬਈ। ਹਾਂਜੀ, ਤੇ ਉਦੋਂ ਬਾਅਦ ਗ੍ਰੇਡਡ ਮੱਝ ਵੀ, ਕਿਸੇ ਦਾ ਦਿਲ ਨਾ ਟੁੱਟੇ ਜੇ ਕਿਸੇ ਦੇ ਮੱਥੇ ਦੇ ਬਲ ਆ ਗਿਆ, ਉਹ ਨਸਲ ਨਹੀਂ ਪੂਰੀ ਕਰਦੀ, ਉਹ ਗ੍ਰੇਡਡ ਮੱਝ ਹੈ। ਉਹਨੂੰ ਘਰੇ ਮੋੜਨ ਦੀ ਥਾਂ 'ਤੇ ਇੱਕ ਕੈਟਾਗਰੀ ਅੱਡ ਬਣਾਤੀ ਵੀ ਨਾਮ ਵੀ ਚੰਗੇ ਦੇਵਾਂ, ਕੈਟੇਗਰੀ ਅੱਡ ਬਣਾ ਦਿਉ ਵੀ ਮੱਝ ਤਾਂ ਮੱਝ ਹੀ ਹੈ ਨਾ, ਦੁੱਧ ਹੀ ਦੇਣਾ। ਹਾਂਜੀ, ਤਾਂ ਉਹਦੀ ਕੈਟਾਗਰੀ ਅੱਡ ਆ। ਫਿਰ 2-4 ਦੰਦ ਝੋਟੀਆਂ ਇਕੱਠੀਆਂ ਜੀ ਮੂਹਰਾ ਦੀਆਂ, ਅਤੇ ਨੀਲੀ ਲਾਵੀ ਵੀ 2-4 ਦੰਦ ਇਕੱਠੀਆਂ। ਇਹਨਾਂ ਦੀ ਚਵਾਈ ਮੁਕਾਬਲੇ 5 ਮੁਕਾਬਲੇ ਚਵਾਈ 'ਚ ਆਪਣੇ, 2 ਵੱਡੀਆਂ ਮੱਝਾਂ ਦੇ, 2 ਝੋਟੀਆਂ ਦੇ ਅਤੇ 1 ਗ੍ਰੇਡਡ ਮੱਝ ਮਿਕਸ। ਅਤੇ ਮੂਹਰਾ ਅਤੇ ਨੀਲੀ ਲਾਵੀ ਦੇ ਵਿੱਚ ਤਾਂ ਟਰੈਕਟਰ ਰੱਖਤੇ, ਵੱਡੀ ਗੱਲਬਾਤ ਹੋ ਗਈ ਹੈ ਨਾ। ਅਤੇ ਜੇ ਉਦੋਂ ਆਪਾਂ ਅੱਗੇ ਗੱਲ ਕਰੀਏ 1 ਤਰੀਕ, ਹਾਂਜੀ, 1-2-3 ਠੀਕ ਹੈ, ਹਾਂਜੀ, ਅਤੇ ਉਹਦੇ ਵਿੱਚ ਕਿਹੜੇ ਕਿਹੜੇ ਮੁਕਾਬਲੇ ਨੇ, ਜਿਵੇਂ ਆਪਾਂ 1 ਤਰੀਕ ਦੀ ਗੱਲ ਕਰੀਏ, 1 ਤਰੀਕ ਦੇ ਵਿੱਚ ਕਿਹੜੇ ਕਿਹੜੇ ਮੁਕਾਬਲੇ ਨੇ ਜਿਹੜੇ ਕਰਵਾਏ ਜਾਣਗੇ? ਆਪਾਂ ਜੀ ਇਹਦੀ ਫਾਈਨਲ ਕਰ ਦਈਏ ਅਮਰੀਕ, ਜਿਹੜੀ ਤਾਂ ਆਪਣੀ ਚਵਾਈ ਵਾਲੀ ਆ ਗਈ ਜੀ, ਉਹਦੇ ਜਿਵੇਂ ਤੁਸੀਂ ਦੱਸਿਆ ਵੀ ਪਹਿਲਾ ਨਾਮ ਟਰੈਕਟਰ ਹੋ ਗਏ, ਮੋਹਰਾ ਅਤੇ ਨੀਲੀ ਰਾਵੀ ਮੱਝਾਂ ਨੂੰ, ਅਤੇ ਦੂਜੀਆਂ ਨੂੰ ਸੈਕੰਡ ਅਤੇ ਥਰਡ ਜੀ, 3 ਨਾਮਾਂ ਤੱਕ ਇਹਨਾਂ ਨੂੰ ਵੱਡੇ ਮਤਲਬ ਕੋਈ ਮੋਟਰਸਾਈਕਲ ਮੰਨ ਲਓ, ਚਾਹੇ ਕੋਈ ਚਾਰਜਰ ਵਾਲੀ ਸਕੂਟਰੀ ਹੁੰਦਾ, ਸਕੂਟਰ ਨਹੀਂ ਰਖਾਂਗਾ ਵੀ ਚਲੋ ਤੇਲ ਦੇ ਨੋ ਬਚਤ ਰਵੇ, ਕਿਉਂਕਿ ਸਕੂਟਰਾਂ ਦੇ ਮਾਡਲ ਬਹੁਤ ਚੰਗੇ ਆਉਂਦੇ ਹੈ ਨਾ, ਵੀ ਵਧੀਆ ਭਰਾਵਾਂ ਨੂੰ ਉੱਦਾਂ ਦੀਆਂ ਮਤਲਬ ਸਕੂਟਰੀਆਂ ਦਿੱਤੀਆਂ ਜਾਣ, ਚਾਰਜ ਵਾਲੀਆਂ ਜਿਹੜੀਆਂ ਲੋਕ ਪਿੰਡਾਂ ਦੇ ਵਿੱਚ ਲਿਆ ਕੇ ਵਰਤਦੇ ਆ। ਉਦੋਂ ਬਾਅਦ ਜਿਹੜੀ ਗ੍ਰੇਡਡ ਮੱਝ ਆ ਉਹਨੂੰ ਵੀ ਪਹਿਲਾਂ ਨਾਮ 'ਚ ਸਕੂਟਰੀ ਮਿਲਣੀ ਆ ਜੀ, ਬਾਕੀ ਨਗਦ ਕੈਸ਼, ਅਤੇ ਵੱਡੀਆਂ 'ਚ 3 ਸੰਦ ਮਿਲਣੇ ਮਤਲਬ, ਅਤੇ ਬਾਕੀ 7 ਤੱਕ ਨਗਦ ਕੈਸ਼ ਪੂਰੇ ਦਿਲ ਖਚਵੇਂ ਵਧੀਆ ਜ਼ਬਰਦਸਤ। ਜਿਹੜੀਆਂ ਝੋਟੀਆਂ ਉਹਨਾਂ ਨੂੰ ਵੀ ਪਹਿਲੇ ਨੂੰ ਮਤਲਬ ਸਕੂਟਰੀ ਆ, ਨੀਲੀ ਰਾਵੀ ਨੂੰ, ਮੋਰਾ ਨੂੰ ਵੀ, ਅਤੇ ਉਦੋਂ ਬਾਅਦ ਫਿਰ ਮਤਲਬ ਮੰਨ ਲਓ ਥੱਲੇ ਵਾਲੇ ਦਿਲ ਖਚਵੇਂ ਨਗਦ ਨਾਮ ਹੋ ਗਏ, ਗ੍ਰੇਡਡ ਨੂੰ ਵੀ ਆਈਆਂ ਜੀ ਜੀ ਬਈ। ਅਤੇ ਬਸ ਇਹ ਮਤਲਬ ਮੁਕਾਬਲਾ ਬਸ 30 ਚਵਾਈ ਵਾਲਾ ਹੋ ਗਿਆ, ਫਿਰ ਦੂਜੀ ਐਂਟਰੀ ਆਪਣੀ ਵੱਜਣੀ 30 ਤਰੀਕ ਨੂੰ ਜੀ, 30 ਤਰੀਕ ਨੂੰ। 30 ਤਰੀਕ ਨੂੰ ਅੱਗੇ ਕੀ ਹੁੰਦਾ ਸੀ, ਆਪਣੇ ਕੋਲ ਦਿਨੇ ਸਾਰੀ ਜਿਹੜੀ ਮੱਝਾਂ ਆਈ ਜਾਂਦੀਆਂ ਜੀ ਐਂਟਰੀ ਵਾਲੀਆਂ, ਆਪਾਂ ਐਂਟਰੀ ਕਰੀ ਜਾਂਦੇ ਹਾਂ। ਹਾਂਜੀ, ਇੱਕ ਇੱਥੇ ਕੰਮ ਹੋਰ ਤੋਰਿਆ ਵੀ ਆਪਾਂ ਜਿਹੜਾ ਪੰਜਾਬ ਆ, ਪੰਜਾਬ ਆਪਣਾ ਦੇਸੀ ਬਰੀਡਾਂ ਦੇ ਨਾਲ ਜਾਣਿਆ ਜਾਂਦਾ ਵੀ, ਇਹ ਗੁਰੂ ਪੀਰਾਂ ਦੀ ਧਰਤੀ ਹੈ, ਦਰਿਆਵਾਂ ਦੀ ਧਰਤੀ ਹੈ, ਇੱਥੇ ਦੇਸੀ ਨਸਲਾਂ ਸੋਹਣੀਆਂ ਲੱਗਦੀਆਂ ਸੀ ਤਾਂ ਲੋਕਾਂ ਦੀ ਬੜੀ ਤਰੱਕੀ ਸੀਗੀ, ਠੀਕ ਹੈ, ਅਤੇ ਦੇਸੀ ਗਾਵਾਂ ਵੀ ਹੁੰਦੀਆਂ ਸੀ ਹੈ ਨਾ, ਗਊ ਮਾਤਾ ਦਾ ਦਰਜਾ ਐਵੇਂ ਤਾਂ ਨਹੀਂ ਕਿਸੇ ਨੇ ਦਿੱਤਾ, ਪੁਰਾਣੇ ਸਮੇਂ 'ਚ ਲੋਕ ਕਾਮਯਾਬ ਕੀਤੇ ਇਹਨਾਂ ਨੇ, ਤਾਂ ਹੀ ਅਗਲਾ ਮਾਂ ਵਾਂਗੂ ਸਾਂਭਦਾ ਸੀਗਾ ਜਿਹੜੀ ਦੇਸੀ ਗਾਵਾਂ। ਅਤੇ ਉਹਨੂੰ ਇਹ ਇੱਕ ਚੀਜ਼ ਆਪਾਂ ਦੇਖੀ ਵੀ ਹੌਲੀ ਹੌਲੀ ਗਾਇਬ ਜੀ ਹੁੰਦੀ ਜਾਂਦੀ ਹੈ,
ਚੀਜ਼ਾਂ ਦੇਸੀ ਗਾਵਾਂ ਵੀ ਗਾਇਬ ਹੋ ਗਈਆਂ ਸੀ, ਬੱਕਰੀਆਂ ਦੇ ਫਾਰਮ ਵੀ ਗਾਇਬ ਹੋ ਗਏ ਸੀ। ਅਗਲਾ ਕਹਿੰਦਾ ਤੂੰ ਕੀ ਬੱਕਰੀਆਂ ਰੱਖੀਆਂ, ਉਹਨੂੰ ਸਮਝਾਇਆ ਨਹੀਂ ਵੀ ਭਾਈ ਕਰੋੜਾਂ ਦੀ ਗੇਮ ਹੀ ਇਹ ਹੈ, ਮੱਝਾਂ ਵੀ ਗਾਇਬ ਹੋਣ ਲੱਗ ਗਈਆਂ। ਫਿਰ ਜਦੋਂ ਦੀ ਆਪਣੀ ਮੇਰੀ ਸੰਸਥਾ ਬਣੀ ਬਫੈਲੋ ਫਾਰਮ ਐਸੋਸੀਏਸ਼ਨ, ਉਹਨੇ ਇੱਕ ਟਾਰਗੇਟ ਹੀ ਲੈ ਕੇ ਗਈ ਵੀ ਆਪਾਂ ਜਿਹੜੇ ਮੁੰਡੇ ਵੱਧ ਤੋਂ ਵੱਧ ਭਰਾਵਾਂ ਨੂੰ ਰਿਕਵੈਕਟ ਕਰਾਂਗੇ ਬਾਹਰਲਿਆਂ ਨੂੰ ਵੀ ਤੁਸੀਂ ਬਾਈ ਬਣ ਕੇ ਬਾਹਰ ਵੀ ਜਾਓ, ਜੇ ਛੋਟਾ ਭਰਾ ਛੋਟੇ ਦਾ ਇੱਧਰ ਫਾਰਮ ਪਾ ਕੇ ਦਿਓ, ਇੱਧਰ ਵੀ ਨਾਲ ਨਾਲ ਕੰਮ ਤੁਸੀਂ ਬਿਜ਼ਨਸ ਕਰੋ, ਉੱਧਰਲੀ ਕਮਾਈ ਕਮਾ ਕੇ ਇੱਧਰ ਤਕੜਾ ਕੰਮ ਵੱਢੋ ਅਤੇ ਵੀ ਖੁਸ਼ੀ ਮਿਲੂ ਵੀ ਪੰਜਾਬ ਨੂੰ ਵੀ ਕਾਮਯਾਬ ਕਰੀਏ, ਹੈ ਨਾ। ਕਿਉਂਕਿ ਆਉਣ ਵਾਲਾ ਭਵਿੱਖ ਵੀ ਇੰਨਾ ਕੁ ਸੀਗਾ ਜੇ ਮੇਲੇ ਨਾ ਖਰਾਬ ਕਰਦੇ। ਅੱਜ ਤੋਂ 2 ਸਾਲ ਪਹਿਲਾਂ ਜਾਵੜੋ ਗਲੀ ਦੇ ਵਿੱਚ ਜਵਾਨ ਮੁੰਡਾ ਕੁੜੀ ਨਹੀਂ ਮਿਲਦਾ ਹੁਣ ਵੀ ਤੁਹਾਨੂੰ, ਠੀਕ ਹੈ। ਛੋਟੇ ਬੱਚੇ ਤਾਂ ਮਿਲ ਜਾਣਗੇ 16-17 ਸਾਲਾਂ ਵਾਲੇ, ਪਰ ਜਿਹੜਾ 18 ਸਾਲਾਂ ਤੋਂ ਪਲੱਸ ਸੀ, ਇਸ ਤੋਂ ਪਹਿਲਾਂ ਬੱਚੇ ਹੀ ਖਤਮ ਹੋ ਗਏ ਜੀ। ਉੱਥੋਂ ਦੇਖ ਕੇ ਲੱਗਦਾ ਹੁੰਦਾ ਸੀ ਵੀ ਆਪਾਂ ਯਾਰ ਕੀ ਕਰਨ ਜਾਇਆ ਕਰਾਂ, ਹੁਣ ਪਿੰਡ 'ਚ ਮਿਲ ਜਾਂਦਾ ਕੋਈ ਚਾਚਾ ਕਹਿੰਦਾ, ਕੋਈ ਤਾਇਆ ਕਹਿੰਦਾ, ਕੋਈ ਸੱਸੀ ਕਾਲ ਬੁਲਾ ਕੇ ਜਾਂਦਾ, ਕੋਈ ਮਿਲਣੇ ਨਹੀਂ ਇਕੱਲੇ ਬੁੜਿਆਂ ਦਾ ਮੁਲਕ ਇਹ ਸੂਬਾ ਰਹਿ ਜਾਂਦਾ। ਉੱਥੋਂ ਭਰਾਵਾਂ ਨੂੰ ਪ੍ਰੇਰਿਤ ਕਰਦੇ ਕਰਦੇ ਆਪਾਂ ਆਏ, ਫਿਰ ਨਾਲ ਦੇਸੀ ਮੱਝਾਂ ਇਕੱਲੀਆਂ ਚੱਕੀਆਂ ਵੀ ਸਾਰੀਆਂ ਮੱਝਾਂ ਰੱਖੋ, ਉਹਦੀਆਂ ਕੈਟਾਗਰੀਆਂ ਜ਼ਿਆਦਾ ਕੀਤੀਆਂ। ਤੁਹਾਨੂੰ ਪਤਾ ਜਿੰਨੀਆਂ ਕੈਟਾਗਰੀਆਂ ਵਧਾਵਾਂਗੇ ਖਰਚੇ ਉਦੋਂ ਵੀ ਡਬਲ ਹੋ ਜਾਂਦੇ ਜੀ। ਚਵਾਈਆਂ ਆਮ 2-2 ਹੁੰਦੀਆਂ ਅਤੇ ਨਾਲ ਝੋਟੀਆਂ ਦੀਆਂ ਚਵਾਈਆਂ ਹੋ ਗਈਆਂ, ਗ੍ਰੇਡਡ ਮੱਝ ਵੀ ਚਵਾਈ ਕਰਾਤੀ, ਹੈ ਨਾ। ਬਿਲਕੁਲ, ਤਾਂ ਚੰਗੇ ਦਿਲ ਖਚਵੇਂ ਨਾਮ ਵੱਡੇ ਵਧੀਆ ਰੱਖੇ। ਉਦੋਂ ਬਾਅਦ ਨਾਲ ਜਾਂਦੇ ਤਾਂ 30 ਤਰੀਕ ਨੂੰ ਆਪਾਂ ਰੱਖਦਾ ਬੀਟਲ ਦਾ ਮੁਕਾਬਲਾ। ਬੀਟਲ ਪਿਓਰ ਬੀਟਲ ਹੋਵੇ, ਰੰਗ ਪਾਉਂਦੇ 3 ਹੋਣ, ਕਾਲਾ ਡੱਬਾ ਅਤੇ ਇੱਕ ਸ਼ੇਰਾ ਰੰਗ ਕਹਿੰਦੇ ਮੈਨੂੰ ਲੱਗਦਾ ਇਹ ਬੱਕਰੀਆਂ ਵਾਲੇ, ਠੀਕ ਹੈ। ਹਾਂ, ਸ਼ੇਰਾ ਰੰਗ ਹੀ ਕਹਿੰਦੇ 100%, ਕਿਉਂਕਿ ਬੱਕਰੀਆਂ ਬਾਰੇ ਘੱਟ ਨੌਲੇਜ ਆ, ਕਈ ਵਾਰੀ ਮੂੰਹ 'ਚੋਂ ਗਲਤ ਵੀ ਨਿਕਲ ਸਕਦਾ। ਉਹ ਰੰਗ 3 ਹੋ ਸਕਦੇ ਆ, ਪਰ ਚਾਹੀਦੀ ਪਿਓਰ ਬੀਟਲ ਹੀ ਹੈ, ਠੀਕ ਹੈ। ਵੀ ਕ੍ਰੋਸ ਬੀਟਲ ਨਹੀਂ ਚੱਲਣੀ, ਪਿਓਰ ਬੀਟਲ ਦਾ ਮੁਕਾਬਲਾ। ਉਹਦੇ ਵਿੱਚ ਦੇਸੀ ਗਾਵਾਂ ਜਿਹੜੀਆਂ ਪਹਿਲੇ ਦਿਨ ਆਉਣਗੀਆਂ 30 ਤਰੀਕ ਨੂੰ, ਉਹ 29 ਨੂੰ ਵੀ ਆ ਸਕਦੀਆਂ ਦੂਰੋਂ। ਬੱਕਰੀਆਂ ਵੀ ਦੂਰ ਵਾਲੀਆਂ ਆ ਸਕਦੀਆਂ 29 ਨੂੰ, ਕਿਉਂਕਿ ਤੰਬੂ ਤਾਂ ਲੱਗੇ ਹੋਣਗੇ। ਤੜਕੇ ਆਪਦੇ ਮੁਕਾਬਲੇ ਕਰਾਈ ਚੱਲੋ, ਤੁਸੀਂ ਜਿੱਤੇ ਆ ਚਾਹੇ ਹਰੇ ਆ, ਆਪਦੇ ਨਾਮ ਫੜ ਕੇ ਤੁਸੀਂ ਆਪਦੇ ਪਿੰਡ ਨੂੰ ਜਾਈ ਚੱਲੋ ਗਾਵਾਂ ਅਤੇ ਬੱਕਰੀਆਂ ਵਾਲੇ। ਅਤੇ ਮੱਝਾਂ ਦੀ ਆਪਣੇ ਤੜਕੇ ਜਿਹੜੀ ਐਂਟਰੀ ਵੱਜ ਜਾਣੀ ਹੈ ਜੀ 11-30 ਤਰੀਕ ਨੂੰ। 30 ਤਰੀਕ ਨੂੰ ਕਿੰਨੇ ਵਜੇ ਤੱਕ ਐਂਟਰੀ? ਬਸ ਤੜਕੇ ਸੁਬਾਹ ਤੋਂ ਲਾ ਕੇ ਰਾਤ ਤੱਕ ਐਂਟਰੀ, ਜਿਵੇਂ ਅੱਗੇ 9-12 ਵਜੇ ਤੱਕ ਕਰੀਆਂ, 12 ਵਜੇ ਤੱਕ ਮੰਨ ਲਓ ਵੀ ਉਹ ਰਾਤ ਤੱਕ ਐਂਟਰੀ ਚੱਲੀ ਜਾਣੀ। ਉਹ ਸਾਰੀਆਂ 30 ਤਰੀਕ ਨੂੰ ਮੱਝਾਂ ਆ ਜਾਣਗੀਆਂ, 1 ਤਰੀਕ ਨੂੰ ਉਹਨਾਂ ਦੇ ਮੁਕਾਬਲੇ ਆ। ਮੱਝਾਂ ਦੀ ਜਿਹੜੀ ਵਾਪਸੀ ਹੈ ਉਹ 3 ਤਰੀਕ ਨੂੰ ਹੋਣੀ ਹੈ, ਠੀਕ ਹੈ ਜੀ। ਜਿਹੜੀਆਂ ਸਾਰਿਆਂ ਤੋਂ ਛੋਟੇ ਬੱਚੇ ਆ, ਜਿਵੇਂ 0 ਤੋਂ 3 ਮਹੀਨੇ, 3 ਮਹੀਨੇ ਤੋਂ 1 ਸਾਲ, 1 ਸਾਲ ਤੋਂ 12 ਮਹੀਨੇ, 3 ਕੈਟਾਗਰੀਆਂ ਕੱਟੀਆਂ ਚ ਮੋਹਰਾ ਚ, ਠੀਕ ਹੈ। 3 ਨੀਲੀ ਦਾ ਵੀ ਕੱਟੀਆਂ, ਠੀਕ ਹੈ ਜੀ। ਤੇ 3 ਕੈਟਾਗਰੀਆਂ ਕੱਟਿਆਂ ਚ ਹੋ ਗਈਆਂ, 12 ਕੈਟਾਗਰੀਆਂ ਬਣ ਗਈਆਂ ਇਕੱਲੇ ਬੱਚਿਆਂ ਦੀਆਂ, 0 ਤੋਂ 3, 3 ਤੋਂ 6, 6 ਤੋਂ 12 ਜੀ। ਇਹਨਾਂ ਦੀ ਲੱਟ ਦੇਣ ਹੋਊਗੀ, ਲੱਟ ਦੇਣੀ ਤੁਸੀਂ ਮੱਝ ਤੋਂ ਪਾਸੇ ਕਰਕੇ 1 ਦਿਨ ਵੱਧ ਤੋਂ ਵੱਧ ਰਿੰਗ ਲੂ ਘਰੇ ਮੱਝ, ਤੁਸੀਂ ਬੱਚੇ ਨੂੰ ਆਪਦੀ ਗੱਡੀ 'ਤੇ ਲਿਆ ਸਕਦੇ ਆ, ਮੁਕਾਬਲਾ ਕਰਾ ਕੇ ਵਾਪਸੀ ਮੋੜ ਸਕਦੇ ਆ। 3 ਤਰੀਕ ਨੂੰ ਮੁਕਾਬਲੇ ਹੋਣਗੇ ਬੱਚਿਆਂ ਦੇ, ਉਦੋਂ ਬਾਅਦ ਬੱਚਿਆਂ ਤੋਂ ਬਾਅਦ ਹੀ ਝੋਟਿਆਂ ਦੇ ਮੁਕਾਬਲੇ ਹੋਣ ਲੱਗਦੇ ਵੱਡਿਆਂ ਦੇ। ਇਹਨਾਂ ਬੱਚਿਆਂ ਨੂੰ ਆਪਾਂ ਨਾਲ ਹੀ ਸੱਦ ਲੈਣਾ, 9 ਵਜੇ ਤੇ ਐਂਟਰੀ ਮਿਲ ਜਾਣੀ ਉਹਨਾਂ ਨੂੰ 3 ਤਰੀਕ ਨੂੰ, ਠੀਕ ਹੈ। ਉਦੋਂ ਬਾਅਦ 9 ਤੋਂ ਬਾਅਦ ਐਂਟਰੀ ਬੰਦ ਹੋ ਜਾਣੀ ਹੈ, 9 ਵਜੇ ਮੁਕਾਬਲੇ ਸਟਾਰਟ ਹੋ ਜਾਣਗੇ ਅਤੇ ਉਦੋਂ ਪਹਿਲਾਂ ਆ ਕੇ ਐਂਟਰੀ ਕਰਾ ਲੈਣਗੇ ਅਤੇ ਉਦੋਂ ਬਾਅਦ ਜਿੱਤਣਗੇ ਜਾਂ ਹਾਰਨਗੇ ਉਹਨਾਂ ਦੀ ਮਰਜ਼ੀ ਹੈ, ਵੀ ਉਹਨਾਂ ਨੇ ਮੇਲਾ 2-4 ਘੰਟੇ ਰੋਕਣਾ ਕਿ ਜਾਣਾ। ਅਤੇ ਗਾਵਾਂ ਵਾਲੇ 29 ਨੂੰ ਆ ਜਾਣ ਜਾਂ ਬੱਕਰੀਆਂ ਵਾਲੇ 29 ਨੂੰ ਆ ਜਾਣ, ਠੀਕ ਹੈ, ਚਾਹੇ 30 ਨੂੰ ਸੁਨੇਹਾ ਆ ਜਾਣ, 9 ਵਜੇ ਪਰ ਮੁਕਾਬਲਾ ਸਟਾਰਟ ਹੋ ਜੂ। ਗਾਵਾਂ ਦੇ ਵਿੱਚ ਸਾਹੀਵਾਲ ਦੁੱਧ ਦਿੰਦੀ ਬਿਊਟੀ ਕੰਪੀਟੀਸ਼ਨ, ਥਾਰ ਪਾਰਕ ਦੁੱਧ ਦਿੰਦੀ ਬਿਊਟੀ ਕੰਪੀਟੀਸ਼ਨ, ਇਹਨਾਂ ਦੋਨੇ ਨਸਲਾਂ ਦੀਆਂ ਖੀਰੀਆਂ ਬੈੜਾਂ ਹੋ ਗਈਆਂ, ਉਹਨਾਂ ਦਾ ਕੰਪੀਟੀਸ਼ਨ। ਇਹਨਾਂ ਦੀਆਂ 6 ਮਹੀਨੇ ਵਾਲੀਆਂ ਬੱਚੀਆਂ ਹੋ ਗਈਆਂ ਫੀਮੇਲ ਕਾਫਰੇ ਲਈ, 0 ਤੋਂ 6 ਮਹੀਨੇ, ਇਹ ਗਾਵਾਂ ਦੇ ਵਿੱਚ ਹੋ ਗਈਆਂ ਜੀ ਕੈਟਾਗਰੀਆਂ। ਅਤੇ ਬੱਕਰੀਆਂ ਦੀਆਂ 25 ਕਿਲੋ ਤੋਂ ਲਾ ਕੇ ਮਰੀਕਸਿਆਂ, ਵੀ 25 ਕਿਲੋ ਵਜਨ ਤੋਂ ਉੱਤੇ ਲਾ ਕੇ ਖੀਰੀ, ਬੱਕਰਾ ਵੀ ਬੱਕਰੀ ਵੀ, ਫਿਰ ਦੁੱਗਾ ਬੱਕਰਾ ਬੱਕਰੀ, ਅਤੇ ਫਿਰ ਚੌਗਾ ਅਤੇ ਛਿੱਗਾ ਬੱਕਾ ਬੱਕਰੀ, ਠੀਕ ਹੈ ਜੀ, ਠੀਕ ਹੈ ਜੀ। ਫਿਰ ਵੱਡੀ ਬੱਕਰੀ, ਫਿਰ ਵੱਡਾ ਬੱਕਰਾ, ਇਸ ਤਰ੍ਹਾਂ ਬੱਕਰੀਆਂ ਦੇ ਮੁਕਾਬਲੇ। ਉਦੋਂ ਬਾਅਦ ਨਾਲ ਹੀ 30 ਤਰੀਕ ਨੂੰ ਮੁਰਗਿਆਂ ਦੇ ਹੋਣੇ ਆ, 30 ਦੇਸੀ ਮੁਰਗੇ, ਦੇਸੀ ਮੁਰਗੇ। ਉਹਦੇ ਵਿੱਚ ਕੀ ਕਰਨਾ? ਹਾਂ, ਸੀਲ ਮੁਰਗੇ, ਦੇਸੀ ਮੁਰਗੇ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਇੱਕ ਮੁਕਾਬਲੇ ਹੁੰਦੇ ਸੀ, ਆਪਣੇ ਮੁੰਡੇ ਜਾਂਦੇ ਹੁੰਦੇ ਜਿਹੜੇ ਰੱਖਦੇ ਸੀ ਕੰਮ ਵਾਲੇ ਜਾਂ ਹੋਰ ਕੋਈ ਵੀ, ਹੈ ਨਾ, ਉਹਨਾਂ ਦੇ ਵਿੱਚ ਉਹਨਾਂ ਨੇ ਡਾਕਟਰਾਂ ਨੇ ਦੇਖਣਾ ਸੀ ਵੀ ਭਾਈ ਤੇਰੀ ਬਰੀਡ ਕਿੰਨੀ ਕੁ ਚੰਗੀ ਹੈ। ਕਈ ਵਾਰੀ ਗਰੀਬ ਮੁੰਡੇ ਇਹੋ ਜਿਹੇ ਹੁੰਦੇ ਸੀ, ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਤਾਂ ਮੁਰਗਾ ਸੀ ਤਾਂ  400-500 ਦੀ ਵੇਚਣਾ, ਪਰ ਡਾਕਟਰਾਂ ਤੋਂ ਪਤਾ ਲੱਗਿਆ ਵੀ ਤੇਰੀ ਬਰੀਡ ਇਹੋ ਜਿਹੀ ਤਾਂ ਮੈਂ 20-20 ਹਜ਼ਾਰ ਦਾ ਮੈਂ ਬੱਚਿਆਂ ਨਾਲ ਛੱਡਾਂ। ਉਦੋਂ ਬਾਅਦ ਉਹ ਮੁੰਡਿਆਂ ਨੇ ਦੇਖ ਲਓ ਹੌਲੀ ਹੌਲੀ ਸੀਰੀ ਰਲ ਨੂੰ ਹਟ ਗਏ, ਪਰ ਮੁਰਗਿਆਂ 'ਚ ਕਾਮਯਾਬ ਹੋ ਗਏ। ਕਿੰਨੀ ਖੁਸ਼ੀ ਮਿਲੀ ਹੈ, ਕਾਮਯਾਬ ਹੀ ਹੋਣਾ ਬੰਦੇ ਨੇ। ਛੋਟੀ ਚੀਜ਼ ਹੈ, ਛੋਟਾ ਉਹ ਬਿਜ਼ਨਸ ਬਣਦਾ ਹੁੰਦਾ, ਜਿਹਦੀ ਕਮਾਈ ਜਿੰਨੀ ਕਾ ਉਨਾ ਕੁ ਬਿਜ਼ਨਸ ਤੋਰੋ, ਉਹਦੇ ਨਾਲ ਡਬਲ ਕੰਮ ਹੋਜੂ। ਮੁਰਗਿਆਂ ਦਾ ਵੀ ਐਂ ਰੱਖਿਆ, ਅੱਜ ਜਾ ਕੇ ਸੀਲ ਮੁਰਗੇ ਰੱਖੂਗੇ, ਤੁਹਾਡੀ ਬਰੀਡ ਬਾਰੇ ਆਲ ਇੰਡੀਆ ਪਤਾ ਲੱਗੂ ਵੀ ਕੋਈ ਕੰਪੀਟੀਸ਼ਨ ਹੁੰਦਾ ਧਨੌਲੇ, ਤੇ ਤਾਮਿਲਨਾਡੂ ਤੱਕ ਦੇਖੋ ਮੁਰਗਿਆਂ ਦਾ ਕਰੇਜ਼ ਹੈ। ਉੱਥੋਂ ਤੱਕ ਵੀ ਵਧਾਈਆਂ ਦਿੰਦੇ ਆ ਵੀ ਪਹਿਲੀ ਵਾਰ ਹੋਇਆ ਜਿਹੜਾ ਮੁਰਗਿਆਂ ਦਾ ਬਿਊਟੀ ਕੰਪੀਟੀਸ਼ਨ, ਸੁੰਦਰ ਮੁਕਾਬਲਾ ਚੱਲਣਾ। ਜਿਹੜੇ ਮੁਰਗੇ ਚੰਗੀ ਤਰ੍ਹਾਂ ਬਰੀਡ ਦੇ ਵਿੱਚ ਪਿਓਰ ਆ, ਦੇਸੀ ਮੁਰਗਿਆਂ ਦੀ ਸਮਾਈ ਚੰਗੀ ਹੈ, ਠੀਕ ਹੈ, ਮੁਰਗੇ ਮੁਰਗੀਆਂ ਦੀ, ਉਹਨਾਂ ਨੂੰ ਉਹਨਾਂ ਦੇ ਬੇਸ ਤੇ ਨਾਮ ਮਿਲਣਗੇ। ਸੀਲ ਮੁਰਗਿਆਂ ਦੀ ਕੁਆਲਿਟੀ ਤੇ ਸਮਾਈ ਦੇ ਹਿਸਾਬ ਨਾਲ ਉਹਨਾਂ ਨੂੰ ਨਾਮ ਮਿਲਣਗੇ ਉਹਨਾਂ ਦੇ, ਠੀਕ ਹੈ ਜੀ। ਤੇ ਕਿੱਥੇ ਦੇਖੋ ਜੀ ਕਿੰਨੇ ਮੁੰਡੇ ਹੋਰ ਐਕਸਟਰੇ ਜਿੱਤ ਗਏ। ਬਿਲਕੁਲ, ਜੇ ਆਪਾਂ ਮੁਰਗੇ ਪੰਜ ਮੁਰਗੇ ਜਾਂਦੇ ਆ
ਵੀ ਕਿਹੜੇ ਕਿਹੜੇ ਨੇ ਮੁਕਾਬਲੇ ਇੱਕ ਵਾਰ ਇਹਦੇ 'ਚ ਇੱਕ ਤਰੀਕ ਨੂੰ ਜਿਹੜੀ ਹੁੰਦੀ ਆ ਵੀ ਰਿੰਗ ਇੱਕ ਨੰਬਰ ਦੋ ਨੰਬਰ ਹੁੰਦਾ ਜਿਹੜੀ ਇਹਨਾਂ ਦੇ ਵਿੱਚ ਪਹਿਲਾਂ ਖੀਰੀ ਕੱਟੀ ਕੱਟੀਆਂ ਮੋਹਰਾ ਨਸਲ ਅਤੇ ਨੀਲੀ ਦਾ ਵੀ 9 ਵਜੇ ਸਟਾਰਟ ਹੋ ਜਾਣਗੇ ਇੱਕ ਦਾ ਇੱਕ ਨੰਬਰ 'ਚ ਇੱਕ ਦਾ ਦੋ ਨੰਬਰ 'ਚ ਰਿੰਗ 'ਚ ਉਦੋਂ ਬਾਅਦ ਖੀਰੇ ਕੱਟੇ ਮੋਹਰਾ ਨਸਲ ਖੀਰੇ ਕੱਟੇ ਨੀਲੀ ਦਾ ਵੀ ਇਹਨਾਂ ਦੋਨੇ ਝੋਟਿਆਂ ਦਾ ਆਜੂ ਇਹਨਾਂ ਦਾ 11 ਵਜੇ ਸਟਾਰਟ ਆ ਇੱਕ ਦਾ ਉਸ ਰਿੰਗ 'ਚ ਇੱਕ ਦਾ ਉਸ ਵੇਲੇ ਉਦੋਂ ਬਾਅਦ 1 ਦਸੰਬਰ ਨੂੰ ਆਪਣਾ ਡਰਾਈ ਕੰਪੀਟੀਸ਼ਨ ਮੱਝਾਂ ਦਾ ਦੁੱਧ ਸੁੱਕੀਆਂ ਦਾ ਹੋ ਗਿਆ 1 ਵਜੇ ਉਦੋਂ ਬਾਅਦ 2 ਦੰਦ ਕੱਟੀਆਂ ਨੀਲੀ ਰਾਵੀ ਨਸਲ ਦੀਆਂ ਹੋ ਗਈਆਂ ਤੇ 2 ਦੰਦ ਕੱਟੇ ਮੋਹਰਾ ਨਸਲ ਦੇ ਹੋ ਗਏ ਇਸ ਤਰ੍ਹਾਂ 8 ਕੰਪੀਟੀਸ਼ਨ ਹਾਂਜੀ 8 ਕੰਪੀਟੀਸ਼ਨ ਪਰ ਇਹਦੇ ਵਿੱਚ ਬੰਦਿਆਂ ਨੂੰ ਪਹੁੰਚਣਾ 30 ਤਰੀਕ ਨੂੰ ਪਊ ਜਿਹੜੇ ਮੇਲੇ ਦੇ ਵਿੱਚ ਆਉਣਗੇ ਉਹੀ ਮੇਲਾ ਲੜ ਸਕਦੇ ਆ ਜਿਹੜੇ ਉਹ ਐਂ ਨਾ ਸੋਚੋ ਕਈ ਵਾਰੀ ਵੀ ਆਪਾਂ 1 ਤਰੀਕ ਨੂੰ ਜਾਵਾਂਗੇ ਤੜਕੇ ਮੇਲਾ ਲੜ ਕੇ ਵਾਪਸ ਆ ਜਾਂਗੇ ਨਹੀਂ ਇਹ ਮੇਲੇ ਦੇ ਇੱਕ ਰੂਲ ਹੀ ਹੁੰਦੇ ਆ ਆਪਾਂ ਨੂੰ ਭਰਾਵਾਂ ਨੂੰ ਸਿਖਾਉਣ ਵਾਸਤੇ ਵੀ ਜਵਾਕ ਬਾਹਰ ਨਿਕਲਣ ਵਿਆਹਾਂ ਵਾਂਗੂ 3-4 ਦਿਨ ਰਹਿਣ ਜਿੱਤਣ ਵਾਲੇ ਬੰਦੇ ਨੂੰ ਵੀ ਮਿਲਣ ਉਹ ਹਾਰਨ ਵਾਲੇ ਨੂੰ ਵੀ ਮਿਲਣ ਉਹਨਾਂ ਨੂੰ ਪਤਾ ਲੱਗੂ ਵੀ ਅਸੀਂ ਇਹਦੇ ਕੋਲੇ 15 ਲੱਖ ਦੀ ਮੱਝ ਕਿਉਂ ਆ ਤੇ ਮੇਰੇ ਕੋਲੇ 50,000 ਦੀ ਕਿਉਂ ਆ ਇਹ ਸਿਰਫ ਮੇਲੇ 'ਚ ਤੁਸੀਂ ਰਹਿਣਾ ਖਰਚਾ ਅਸੀਂ ਕਰਨਾ ਦੇਖੋ ਤੁਹਾਡੇ ਪਸ਼ੂਆਂ ਨੂੰ ਕੱਖ ਪੱਠੇ ਦੇਣੇ ਆ ਤੇ ਤੁਸੀਂ ਮੇਲਾ ਤੇ ਵਧੀਆ ਬਣ ਕੇ ਆਓ ਇਹ ਕੈਟਾਗਰੀਆਂ ਸਾਰੀਆਂ ਅੱਡੋ ਅੱਡ ਦਿਨਾਂ ਦੇ ਇਵੇਂ ਜ਼ਿਕਰੀ ਆ ਤੁਹਾਨੂੰ ਜਿਹੜੇ ਤੁਸੀਂ ਨਕਸ਼ੇ ਦੇਖੋਗੇ ਬਾਈ ਅਮਰੀਕ ਵਾਲੇ ਪੇਜ ਤੇ ਵੀ ਤੁਹਾਨੂੰ ਦਿਸਣਗੇ ਬਿਲਕੁਲ ਠੀਕ ਉਹ ਤੁਸੀਂ ਇਕੱਲੀ ਇਕੱਲੀ ਕੈਟਾਗਰੀ ਉਂ ਤਿਆਰੀ ਰੱਖੋ ਵੀ ਸਾਡਾ ਭਾਈ ਮੇਲੇ 'ਚ ਅਸੀਂ 30 ਤਰੀਕ ਨੂੰ ਤਾਂ ਪਹੁੰਚਣਾ ਸਾਰਿਆਂ ਨੇ ਸਾਡਾ ਮੁਕਾਬਲਾ 2 ਨੂੰ ਆ ਜਾਂ 3 ਨੂੰ ਆ ਤੇ ਇੱਕ ਪਿੰਦੀ ਬਾਈ ਜਿਹੜਾ ਪ੍ਰਬੰਧ ਦੀ ਗੱਲ ਕਰੀਏ ਹਾਂਜੀ ਵੀਰੇ ਇਸ ਵਾਰ ਮੇਲੇ ਦੇ ਜਿਹੜਾ ਪ੍ਰਬੰਧ ਆ ਕੀ ਖਾਸ ਪ੍ਰਬੰਧ ਰੱਖਿਆ ਹੈਗਾ ਖਾਸ ਪ੍ਰਬੰਧ ਵੀਰੇ ਅੱਗੇ ਨੂੰ ਵੀ ਤੁਹਾਨੂੰ ਜਿਵੇਂ ਅੱਗੇ ਪ੍ਰਬੰਧ ਸੀਗੇ ਐਤੀ ਉਦੋਂ ਵੀ ਮਤਲਬ ਟੈਟ ਸਕਿਉਰਟੀ ਕਮੇਟੀ ਵੱਡੀ ਜ਼ਬਰਦਸਤ ਹਦਾਇਤਾਂ ਕਮੇਟੀ ਨੂੰ ਠੀਕ ਹੈ ਤੇ ਉਹਦੇ ਵਿੱਚ ਬਾਕੀ ਪ੍ਰਬੰਧ ਬਾਕੀ ਤੇ ਨਾਲ ਜਿਹੜੇ ਆਪਣੇ ਜਜਿੰਗ ਨਾਲ ਜਿਹੜਾ ਕੋਈ ਮੈਂ ਜਾਂਦਾ ਜਿਵੇਂ ਅੱਗੇ ਵੀ ਚੱਲੀ ਜਾਂਦਾ ਰਹਿੰਦਾ ਹਨਾ ਉਹ ਵੀ ਕਿਉਂਕਿ ਸਾਰੀ ਸਰਕਾਰੀ ਟੀਮ ਹੀ ਆਉਣੀ ਹੈ ਬਹੁਤ ਚੰਗਾ ਭਰੋਸੇਯੋਗ ਆਪਾਂ ਮੇਲਾ ਕਰਨਾ ਪ੍ਰਬੰਧ ਪਾਣੀ ਦਾ ਪ੍ਰਬੰਧ ਕੱਖਾਂ ਦਾ ਪ੍ਰਬੰਧ ਸਾਰੇ ਇੰਡ ਕਰਕੇ ਰੱਖਾਂਗੇ ਆਪਾਂ ਪ੍ਰਬੰਧ 'ਚ ਕਮੀ ਨਹੀਂ ਆਉਣ ਦਿੰਦੇ ਨਾ ਕਮੇਟੀਆਂ ਕਰਨ ਨੂੰ ਬੰਦੇ ਕਮੀ ਬਾਕੀ ਆਪਣੇ ਬੰਦੇ ਝੋਟੇ ਆ ਸਾਰੇ ਪਾਣੀ ਦਾ ਪ੍ਰਬੰਧ ਹੋ ਗਿਆ ਜੀ ਹਰੇ ਚਾਰੇ ਦਾ ਹੋ ਗਿਆ ਮੇਨ ਤੂੜੀ ਦਾ ਹੋ ਗਿਆ ਅਤੇ ਲਾਈਟ ਦਾ ਹੋ ਗਿਆ ਇਹ ਪ੍ਰਬੰਧ ਤਾਂ ਜਿਹੜੇ ਦਿਨ ਮੈਂ ਹਿੱਸਾ ਦੁੱਧ ਚਵਾਈ ਵਾਲਾ ਲਗਾਂਗਾ ਅਸੀਂ ਉਸੇ ਦਿਨ ਤੋਂ ਜਿਹੜੀ ਲਾਈਟ ਵਗੈਰਾ ਸਟਾਰਟ ਕਰ ਦਿੰਦੇ ਹੁੰਦੇ ਕੱਲਾ ਆਪਣਾ ਮੇਲੇ ਆ ਜਿਹੜਾ ਲਾਈਟ ਦਿੰਦਾ ਠੀਕ ਹੈ ਕਿਉਂਕਿ ਪਹਿਲਾਂ ਹੀ ਉਹ ਸਿਸਟਮ ਬਣ ਜਾਂਦਾ ਜੀ ਮੀਟਰਾਂ ਮੋਟਰਾਂ ਵਾਲਾ ਸਹੀ ਹੈ ਤੇ ਬਾਕੀ ਬਾਈ ਖਿੱਚ ਲਓ ਤਿਆਰੀਆਂ ਹਨਾ ਮਿਲ ਗਿਣਤੀ ਦੇ ਦਿੰਦੇ ਹਨਾ ਬਸ ਵੀਰੇ 7 ਤਰੀਕ ਹੋ ਗਈ ਅੱਜ ਜਿਹੜੇ ਤਾਂ ਆਪਣੇ 15 ਨੂੰ ਮੰਡੀਆਂ ਮੁੰਡੀਆਂ ਸਪਾਰ ਲੱਗ ਜਾਗੇ ਜਿਹੜੇ ਤੰਬੂ ਲਾਉਣ ਵਾਲੇ 19 ਤਰੀਕ ਨੂੰ ਦੂਰੋਂ ਮੱਝਾਂ ਆ ਜਾਂਦੀਆਂ ਹੁੰਦੀਆਂ ਜਿਹੜੇ ਨੇ ਜੀਲ ਪਾਉਣਾ ਹੁੰਦਾ ਜਿਹੜੇ ਬੰਦੇ ਨੇ ਚੰਗਾ ਨਾਮ ਜਿੱਤਣ ਦੀ ਕੋਸ਼ਿਸ਼ ਕਰਨੀ ਹੈ ਨਾ ਉਹ ਆਮ ਬੰਦੇ ਨੂੰ ਅਣਜਾਣ ਬੰਦੇ 5-4 ਦਿਨ ਪਹਿਲਾਂ ਜਾਣ ਦੀ ਕੋਸ਼ਿਸ਼ ਕਰਦੇ ਆ 7 ਦਿਨ ਤਾਂ ਹਰ ਇੱਕ ਪਹੁੰਚ ਹੀ ਜਾਂਦਾ ਭਾਵੇਂ ਦੀ ਕੈਮਰਾ ਥੱਲੇ ਆਪਾਂ ਦੀ ਉਮੇਲ ਹੈ ਤੇ ਪਰ ਜਿਹੜਾ ਇਹ ਕੰਪੀਟੀਸ਼ਨ ਦੇ ਵਿੱਚ ਆਪਾਂ ਪਹੁੰਚਣਾ ਟਾਈਮ ਨਾਲ ਜਿਹੜੇ ਬੰਦੇ ਵਿੱਚ ਹੁਣ ਮਗਰਲੀ ਵਾਰ ਅਮਰੀਕ ਤੂੰ ਤਾਂ ਵਿੱਚ ਹੀ ਹੁੰਦਾ ਚੱਲ ਕਮੇਟੀ ਦੇ ਤੈਨੂੰ ਤਾਂ ਪਤਾ 19 ਤਰੀਕ ਨੂੰ ਆ ਗਏ ਸੀ ਬੰਦੇ ਤੇ ਉਹਨਾਂ ਦਾ ਮਾਈਸਾਂ ਨੇ ਜਦੋਂ ਲੋਕਾਂ ਨੇ 25 ਤਰੀਕ ਨੂੰ ਲਿਆਂਦਾ ਉਦੋਂ ਤਾਂ ਉਹ ਜੀ ਲਾਈ ਬੈਠੀਆਂ ਸੀ ਜੀ ਲਾਈ ਬੈਠੀਆਂ ਠੀਕ ਆ ਉਹਨਾਂ ਨੂੰ ਘਰ ਬਣ ਗਿਆ ਸੀ ਉਹਨਾਂ ਦਾ ਕੈਮਰਾ ਥੱਲੇ ਹਨਾ ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਤੇ ਕੋਈ ਹੋਰ ਗੱਲਬਾਤ ਜਿਹੜੀ ਮੇਨ ਲੋਕੇਸ਼ਨ ਰਹੂਗੀ ਉਹ ਧਨੌਲਾ ਦਾਣਾ ਮੰਡੀ ਦੀ ਹੈ ਮੇਲਾ ਹਾਂ ਨਹੀਂ ਪਸ਼ੂ ਮੰਡੀ ਪਸ਼ੂ ਮੰਡੀ ਪਸ਼ੂ ਮੰਡੀ ਹਾਂ ਧਨੌਲਾ ਪਸ਼ੂ ਮੰਡੀ ਦੇ ਵਿੱਚ ਹਾਂਜੀ ਸੌਰੀ ਜਿਹੜਾ ਵਾ ਪਸ਼ੂ ਮੰਡੀ ਹੈ ਆਪਣੀ ਧਨੌਲੇ ਦੇ ਵਿੱਚ ਜਿੱਥੇ ਹਰ ਸਾਲ ਯਾਨੀ ਕਿ ਕੰਪੀਟੀਸ਼ਨ ਹੁੰਦਾ ਉੱਥੇ ਹੀ ਹੋਊਗਾ ਬਰਨਾਲੇ ਜ਼ਿਲ੍ਹੇ 'ਚ ਪੈ ਜਾਂਦਾ ਇਹ ਪਸ਼ੂਰ ਆਪਣੀ ਮੰਡੀ ਪਸ਼ੂ ਮੰਡੀ ਟਰੈਕਟਰਾਂ ਨਾਲ ਜਾਣੀ ਜਾਂਦੀ ਹੈ ਛੋਟੇ ਛੋਟੇ ਟਰੈਕਟਰ ਜਿਹੜੇ ਇੱਥੋਂ ਲੈ ਕੇ ਜਾਂਦੇ ਨੇ ਉਹਨਾਂ ਨਾਲ ਵੀ ਇਹ ਜਾਣਿਆ ਜਾਂਦਾ ਧਨੌਲਾ ਅਤੇ ਬਾਕੀ ਬਾਈ ਜਿਹੜਾ ਮੇਨ ਕੰਮ ਇਸ ਵਾਰ ਹੈਗਾ ਮਤਲਬ ਪਹਿਲਾਂ 3 ਦਿਨਾਂ ਦੀ ਮੇਲਾ ਇਸ ਕੀ 4 ਦਿਨਾਂ ਦਾ ਅਤੇ ਕੈਟਾਗਰੀਆਂ ਜਿਹੜੀਆਂ ਉਹ ਜ਼ਿਆਦਾ ਹੋ ਗਈਆਂ ਅਤੇ ਇਨਾਮ ਜਿਵੇਂ ਪਿਛਲੀ ਵਾਰ ਟਰੈਕਟਰਾਂ ਦਾ ਸੀਗਾ ਇਸ ਵਾਰ ਵੀ ਟਰੈਕਟਰ ਜਿਹੜੇ ਟਰੈਕਟਰਾਂ ਦੇ ਨਾਲ ਇੱਥੇ ਤਾਂ ਮੋਟਰਸਾਈਕਲ ਸਕੂਟਰਾਂ ਵੀ ਲੱਗ ਗਈਆਂ ਇੱਥੇ ਨਾ ਵੱਡੇ ਕੰਮ ਇੱਥੇ ਜਾਣੀ ਕਿ ਐਂ ਕਹਿ ਸਕਦੇ ਹਾਂ ਆਪਾਂ ਸਾਰੇ ਭਰਾਵਾਂ ਨੂੰ ਵੀ 8-10 ਲੱਖ ਰੁਪਏ ਦਾ ਕੰਮ ਜ਼ਿਆਦਾ ਵੱਡਾ ਨਾਮਾਂ ਦਾ ਹੋ ਗਿਆ ਠੀਕ ਹੈ ਜੀ ਨਾਮ ਵਧੀਆ ਦੇਵਾਂਗੇ ਪਰ ਅੱਗੇ ਵੀ ਤੁਹਾਨੂੰ ਪਤਾ ਹੀ ਹੈ ਨਾ ਗੋਰੇ ਦਾ ਕਹਿੰਦੇ ਹੁੰਦੇ ਆ ਵੀ ਬੰਦੇ ਨੂੰ ਨਾਮ ਬਣਨਾ ਬਹੁਤ ਵੱਡਾ ਜ਼ਰੂਰੀ ਹੁੰਦਾ ਨਾਮਾਂ ਨੂੰ ਚੱਲ ਨਾਮ ਨਾਲ ਇਹ ਹੋ ਜਾਂਦਾ ਜਿਹੜੇ ਨਾਮ ਆਪਾਂ ਕੋਈ ਸਕੂਟਰੀ ਬੰਦਾ ਚੱਲ ਉਹਨੂੰ ਚਾਹ ਹੁੰਦਾ ਕੋਈ ਮੋਟਰਸਾਈਕਲ ਜਿੱਤੂ ਕੋਈ ਟਰੈਕਟਰ ਜਿੱਤੂਗਾ ਜੀ ਕੋਈ ਨਗਦ ਗਰਾਸੀ ਜਿੱਤੂ ਕੋਈ ਕਹੂਗਾ ਮੈਨੂੰ 21 ਮਿਲ ਗਿਆ ਕੋਈ ਕਹੂਗਾ ਮੈਨੂੰ ਆਹ ਚੀਜ਼ ਮਿਲ ਗਈ ਉਹ ਬੜੀ ਖੁਸ਼ੀ ਜੀ ਇੱਕ ਹੁੰਦੀ ਹੈ ਪਰ ਨਾਮ ਸਭ ਤੋਂ ਵੱਡਾ ਹੁੰਦਾ ਬੰਦੇ ਦਾ ਨਹੀਂ ਜਦੋਂ ਤੁਹਾਡਾ ਨਾਂ ਬਣ ਗਿਆ ਉਹਦੇ ਉੱਤੋਂ ਕੁਛ ਨਹੀਂ ਜਿਹੜਾ ਪੈਸੇ ਨਾਲ ਹਮੇਸ਼ਾ ਨਾਮ ਨਹੀਂ ਬਣਦਾ ਜਿਹੜਾ ਨਾਂ ਬਣਦਾ ਉਹ ਸ਼ੋਭਤੀ ਬਣ ਹੁੰਦਾ ਚਲੋ ਫਿਰ ਵੀ ਮੇਲਾ ਕੋਸ਼ਿਸ਼ ਐਂ ਕਰਦਾ ਵੀ ਜੇ ਤੁਸੀਂ ਜਿੱਤੋਗੇ ਹੁਣ ਟਰੈਕਟਰ ਦੇਣ ਦਾ ਕੀ ਆਪਣਾ ਮਕਸਦ ਹੈ ਟਰੈਕਟਰ ਦੇਣ ਦਾ ਮੋਟਰਸਾਈਕਲ ਸਕੂਟਰਾਂ ਦੇਣ ਦੇ ਕੀ ਮਕਸਦ ਹੈ ਉਹ ਬੰਦੇ ਜਾਣਗੇ ਪਿੰਡ ਦੇਖਣਗੇ ਜਦੋਂ ਕੋਈ ਕੱਖ ਵੱਟਣ ਜਾਊ ਕੋਈ ਬਾਹੂਗਾ ਬਫੈਲੋ ਫਾਰ ਮੈਸੇਜ ਦਿੰਦੇ ਟਰੈਕਟਰ ਦੇ ਉਹ ਮੈਂ ਸਾਲੀਆਂ ਫੋਟੋਆਂ ਰੱਖਣਗੇ ਕਿਉਂਕਿ ਉਹਨਾਂ ਨੂੰ ਵੀ ਪ੍ਰੂਫ ਦੇਣਾ ਵੀ ਭਾਈ ਸਾਡੇ ਵੀ ਜਿੱਤੇ ਆ ਉਹ ਜਿਵੇਂ ਲੋਕ ਪੁੱਛਣਗੇ ਵੀ ਯਾਰ ਆ ਬੜੀ ਸੋਹਣੀ ਫੋਟੋ ਲਵਾਈ ਹੈ ਇਹ BFA ਦਾ ਮਤਲਬ ਕੀ ਉਹ ਕਹਿਣਗੇ ਵੀ ਬਈ ਆ ਮੇਲੇ ਦਾ ਸਾਡਾ ਕੱਢ ਕੇ ਦੇਖ ਫੋਟੋਆਂ ਤੇ ਸਾਡੀ ਮੱਝ ਜਿੱਤ ਗਈ ਆ ਪਹਿਲੇ ਨੰਬਰ ਤੇ ਠੀਕ ਹੈ ਦੂਜੇ ਵਾਲਾ ਵੀ ਐਂ ਕਹੂਗਾ ਇਹ ਚੀਜ਼ਾਂ ਨੂੰ ਦੇਖ ਕੇ 100 ਮੁੰਡਾ ਹੋਰ ਇੱਕ ਦੂਜੇ ਨੂੰ ਕੋਈ ਗਵਾਂਢੀ ਸਕਰੀ ਦੱਸੂ ਵੀ ਸਾਡੇ ਪਿੰਡ ਦੀ ਮੱਝ ਮੋਟਰ ਲਈ ਕੋਈ ਕਹੂ ਮੋਟਰਸਾਈਕਲ ਜਿੱਤਿਆ ਉਹਨਾਂ ਨੂੰ ਦੇਖ ਕੇ 100 ਮੁੰਡਾ ਹੋਰ ਤਿਆਰ
ਤੇ ਜਿਹੜੇ ਮਿਹਨਤ ਕਰਦੇ ਫਿਰ ਚਾਹ ਵੀ ਮਨਾਉਂਦੇ ਨੇ ਹਨਾ ਉਹ ਨਾਲੇ ਕੋਈ ਉਹ ਮੁੰਡਾ ਸਰਕਾਰੀ ਜੌਬ ਵੀ ਕਰਦਾ ਅੱਛਾ ਹਾਂ ਅਮਿਤ ਟਾਂਡਾ ਸੀ ਉਹਦਾ ਨਾਮ ਮਿਲਦਾ ਕੋਈ ਸਰਕਾਰੀ ਜੌਬ ਵੀ ਹੈ ਮੇਰੇ ਹਿਸਾਬ ਨਾਲ ਤੇ ਕਿਸੇ ਡਿਪਾਰਟਮੈਂਟ ਦੇ ਵਿੱਚ ਤੂੰ ਦੇਖ ਲੈ ਜੌਬ ਦੇ ਨਾਲ ਨਾਲ ਮੱਝਾਂ ਰੱਖੀਆਂ ਕੋਈ ਸ਼ੌਂਕ ਵਾਲੀਆਂ 22 ਲੀਟਰ ਕੁਛ ਗ੍ਰਾਮ ਤੇ ਉਹ ਜਿੱਤ ਕੇ ਲਿਆ ਸੀ ਪਹਿਲਾ ਮੇਲੇ ਸੀ ਮਿਲਦਾ ਚਵਾਈ ਦਾ ਉਹਦਾ ਜੀ 100% 22 ਕਿਲੋ 300 ਗ੍ਰਾਮ ਤੇ ਜਿੱਤ ਕੇ ਗਿਆ ਬੜੀ ਖੁਸ਼ੀ ਜਿਵੇਂ ਅਮਰੀਕ ਬਾਈ ਨੇ ਆਖਿਆ ਪਿੰਡ ਦੇ 5-7 ਕਿਲੋਮੀਟਰ ਪਹਿਲਾਂ ਮੂਹਰੇ ਗਏ ਟਰਾਲੀਆਂ ਲੈ ਕੇ ਉਹਦੇ ਹਾਰ ਪਾਏ ਉਹਨੂੰ ਪਿੰਡ ਵਾਲਿਆ ਢੋਲਾਂ ਦੇ ਨਾਲ ਤੇ ਉਹ ਬੰਦੇ ਨੂੰ ਐ ਦੇ ਫੀਲਿੰਗ ਇੱਕ ਸਰਪੰਚੀ ਵੀ ਇੱਕ ਅਲੱਗ ਚੀਜ਼ ਆ ਉਹ ਪਿੰਡ ਬੇਸ ਤੇ ਰਹਿ ਜਾਂਦੀ ਹੈ ਜੀ ਪਰ ਜਿਹੜਾ ਜਿੱਤ ਕੇ ਜਾਣਾ ਉਹਨੇ ਇੰਡੀਆ ਬੇਸ ਤੇ ਜਿੱਤ ਕੇ ਜਾਣਾ ਸਾਰੇ ਇੰਡੀਆ 'ਚ ਉਹਨੂੰ ਜਾਣਨਾ ਬੰਦੇ ਨੇ ਇੱਕ ਆਪਾਂ ਮੰਨੋ ਉਹਦੇ ਨੂੰ ਵੀ ਵੱਡੀ ਉਹਦੀ ਬੰਦੇ ਦੀ ਹਸਤੀ ਬਣ ਗਿਆ ਹਨਾ ਜਿਵੇਂ ਤੁਸੀਂ ਇੰਡੀਆ ਲੈਵਲ ਦੀ ਗੱਲ ਕੀਤੀ ਹੈ ਜੀ ਹੁਣ ਆਪਣੇ ਕੋਲ ਕਿੰਨੇ ਕੁ ਫੋਨ ਆ ਜਾਂਦੇ ਨੇ ਬਾਹਰੋਂ ਭਰਾਵਾਂ ਦੇ ਵੀ ਅਸੀਂ ਇੱਥੋਂ ਆਵਾਂਗੇ ਤਿੰਨ ਫੋਨ ਇਸੇ ਕੰਮ ਤੇ ਆ ਮੇਰੇ ਬਾਈ ਅੱਛਾ ਜਿਵੇਂ ਪਿਛਲੀ ਵਾਰ ਯੂਪੀ ਵਾਲੇ ਵੀਰ ਫੋਨ ਲਾਉਣ ਲੱਗ ਗਏ ਸੀ ਵੀ ਯੂਪੀ ਤੋਂ ਆ ਰਹੇ ਆ ਇਸ ਵਾਰ ਜਿਹੜਾ ਮਤਲਬ ਆਪਣੇ ਮੈਂਬਰ ਵੀ ਵਧ ਗਏ ਸਸਤਾ ਵੱਡੀ ਹੋ ਗਈ ਆਪਣੇ ਐਮਪੀ ਦੇ ਵਿੱਚੋਂ ਵੀ ਮੈਂਬਰ ਜੁੜੇ ਹਾਂਜੀ ਕਮੇਟੀ ਮੈਂਬਰ ਹੁਣ ਤਾਂ ਹੀ ਆਪਾਂ ਗਾਹਾਂ ਨੂੰ ਇੰਡੀਆ ਆਲ ਇੰਡੀਆ ਬਣ ਜਾਣੀ ਹੈ ਨਾ ਸੰਸਥਾ ਤੇ ਉਹ ਰਜਿਸਟਰ ਕਰਾਉਣੀ ਹੁਣ ਇਸੇ ਕਰਕੇ ਦਿੱਤੀ ਕਿਉਂਕਿ ਪ੍ਰੂਫ ਲੱਗਦੇ ਹੁੰਦੇ ਵੀ ਸਾਡੇ ਮੈਂਬਰ ਕਿੱਥੋਂ ਦੇ ਐਮਪੀ ਦੇ ਵਿੱਚ ਆਪਣੇ ਮੈਂਬਰ ਹੋ ਗਏ ਹਾਂਜੀ ਯੂਪੀ ਦੇ ਵਿੱਚ ਆਪਣੇ ਮੈਂਬਰ ਹੋ ਗਏ ਜੀ ਹਰਿਆਣੇ ਦੇ ਵਿੱਚ ਆਪਣੇ ਹੋ ਗਏ ਜੀ ਰਾਜਸਥਾਨ ਆਪਣੇ ਹੋ ਗਏ ਤੇ ਪੰਜਾਬ ਹੋ ਗਿਆ ਤੇ ਹਿਮਾਚਲ ਹੋ ਗਿਆ ਜੀ ਤੇ 6 ਸਟੇਟਾਂ ਦੇ ਵਿੱਚ ਪੂਰੇ ਜ਼ਬਰਦਸਤ ਕਮੇਟੀ ਮੈਂਬਰ ਹੀ ਹੋ ਗਏ ਤੇ ਉਸ ਤੋਂ ਬਾਅਦ ਜੇ ਤੁਸੀਂ ਫਕਰ ਵਾਲੀ ਗੱਲ ਕਰਨੀ ਹੈ ਤਾਂ ਤੁਹਾਡੇ ਕੋਲੇ ਨੇਪਾਲ ਆ ਜਿਹੜਾ ਨੇਪਾਲ 'ਚੋਂ ਕਈ ਮੈਂਬਰਸ਼ਿਪਾਂ ਤੁਸੀਂ ਉਹ ਇੰਡੀਆ ਤੋਂ ਬਾਹਰਲੀ ਸਟੇਟ ਹੋ ਗਈ ਆ ਸੌਰੀ ਸਟੇਟ ਕਹਿਤੀ ਮੁਲਕ ਹੀ ਬਾਹਰਲਾ ਹੋ ਗਿਆ ਇੱਕ ਤਰ੍ਹਾਂ ਉਹ ਮੁਲਕ ਸਾਡਾ ਨੇਪਾਲ ਜੀ ਠੀਕ ਹੈ ਤੇ ਹੁਣ ਇੰਨੇ ਕੁ ਹੋਰ ਮੁਲਕ ਹੈ ਜਿਨ੍ਹਾਂ ਦੀ ਆਪਾਂ ਨੂੰ ਭਾਸ਼ਾ ਦੀ ਸਮਝ ਨਹੀਂ ਆਉਂਦੀ ਉਹ ਵਿਚਾਰੇ ਟਰਾਂਸਲੇਟ ਕਰਕੇ ਆਪਾਂ ਨੂੰ ਦੱਸਦੇ ਰਹਿੰਦੇ ਹਨਾ ਕੋਈ ਨਾ ਕੋਈ ਆਪਾਂ ਵੀ ਕਿਸੇ ਭਰਾ ਤੁਹਾਡੇ ਵਰਗ ਤੋਂ ਪੁੱਛਦੇ ਹਾਂ ਤਾਂ ਉਹ ਵੀ ਬੜਾ ਖੁਸ਼ ਹੈ ਕਿਸੇ ਦਿਨ ਉਹ ਕਹਿੰਦੇ ਸਾਡੇ ਮੱਝਾਂ ਦੇ ਮੇਲਿਆਂ ਦੇ ਮੱਝਾਂ ਵਾਲੇ ਬੜੇ ਦੇਸ਼ ਹੈ ਉਹਨਾਂ ਨੂੰ ਐਤੀ ਸਾਰਿਆਂ ਨੂੰ ਇਨਵਾਈਟ ਜੀ ਮੇਲਾਂ ਕੀਤੀਆਂ ਪਹੁੰਚੋ ਹਾਂ ਵੀ ਪਹੁੰਚੋ ਤੇ ਹੋ ਸਕਦੇ ਐਤੀ ਵੀ ਕੁਛ ਬੰਦੇ ਰੈਡੀ ਜਾਂਦੇ ਅਗਲੇ ਸਾਲ ਤੱਕ ਉਹ ਕਹਿੰਦੇ ਵੀ ਸਾਨੂੰ ਪਤਾ ਹੀ ਮਗਰਲੇ ਵਰਦਾ ਲੱਗਣ ਲੱਗਿਆ ਅਗਲੀ ਵਾਰ ਅਸੀਂ ਖੂਬ ਆਇਆ ਕਰਾਂਗੇ ਤੇ ਬਾਹਰੋਂ ਸਾਰੇ ਬੰਦੇ ਇਟਲੀ ਤੋਂ ਹੋ ਗਏ ਤੇ ਠੀਕ ਹੈ ਜੀ ਤੇ ਕਾਫੀ ਫਾਰਮ ਹੋਰ ਵੀ ਕਈ ਦੇਸ਼ ਆ ਮੇਰੇ ਨਾਲ ਨੇ ਕਹਿੰਦੇ ਜ਼ਿਆਦਾ ਇਟਲੀ 'ਚ ਵੱਧ ਗੱਲਬਾਤ ਹੁੰਦੀ ਹੈ ਮਹਿਸਾਂ ਦੇ ਫਾਰਮਾਂ ਤੇ ਜਾਂ ਹੋਰ 2-4 ਦੇਸ਼ਾਂ ਦੇ ਵਿੱਚ ਹੋਰ ਹੈ ਇੱਥੋਂ ਤੱਕ ਕਿ ਚਾਈਨਾ ਦੇ ਵਿੱਚ ਵੀ ਬਹੁਤਾ ਚਾਈਨਾ ਦੇ ਲੋਕਾਂ ਦੀ ਸਮਝ ਘੱਟ ਆਉਂਦੀ ਹੈ ਤੇ ਇਹ ਜਿਵੇਂ ਮਾਲ ਦੀ ਭਾਸ਼ਾ ਹੀ ਬੋਲਦੇ ਆ ਇੱਥੋਂ ਤੱਕ ਜਾਣੀ ਕਿ ਆਪਣਾ ਯਾਰ ਨੇਪਾਲ ਤੱਕ ਵੀ ਮੈਂਬਰਸ਼ਿਪਾਂ ਤੇ ਕਮੇਟੀ ਮੈਂਬਰ ਵੀ ਬਣਿਆ ਹੋਇਆ ਠੀਕ ਹੈ ਤੇ ਇਸ ਲੋੜ ਤੁਸੀਂ ਦੇਖ ਲਓ ਵੀ ਆਪਣੀ ਸੰਤ ਇੱਕ ਤਰ੍ਹਾਂ ਚੰਗੀ ਮੰਨੋ ਵੀ ਵਧੀਆ ਫਿਰ ਦੇਖੋ ਅਮਰੀਕਾ ਦੇ ਵਿੱਚ ਜਿਹੜੇ ਪੱਕੇ ਸਿਟੀਜ਼ਨ ਆ ਉਧਰਲੇ ਜੈਮਪਲ ਹੈ ਉਹਨਾਂ ਦੀਆਂ ਮੈਂਬਰਸ਼ਿਪਾਂ ਜੀ ਠੀਕ ਹੈ ਜੀ ਅਮਰੀਕਾ ਦੇ ਵਿੱਚੋਂ ਕਾਫੀ ਮੈਂਬਰਸ਼ਿਪਾਂ ਜੀ ਫਿਰ ਕੈਨੇਡਾ ਦੇ ਵਿੱਚ ਵੀ ਜਿਹੜੇ ਬੰਦੇ ਪੱਕੇ ਆ ਪੀਆਰ ਹੀ ਆਪਾਂ ਤਾਂ ਕੈਨੇਡਾ ਦੀ ਕਹਿ ਸਕਦੇ ਹਾਂ ਜਦੋਂ ਉਹ ਇੰਡੀਆ ਦੀ ਹੁਣ ਹੈ ਨਹੀਂ ਉਹਨਾਂ ਕੋਲ ਤਾਂ ਪੀਆਰ ਇੰਡੀਆ ਦਾ ਵੀਜ਼ਾ ਲੈਣਾ ਪੈਂਦਾ ਉਹ ਕੈਨੇਡੀਅਨ ਆ ਹੁਣ ਉਹਨਾਂ ਦੀ ਆਪਣੇ ਕੋਲੇ ਮੈਂਬਰਸ਼ਿਪ ਹੈ ਆਸਟ੍ਰੇਲੀਆ ਦੀ ਗੁਰਦਿੱਤ ਵਰਗੇ ਕੋਲ ਹੈਗੇ ਕਾਫੀ ਮੁੰਡੇ ਨਿਊਜ਼ੀਲੈਂਡ ਦੀ ਹੈ ਇੱਕ ਤਰ੍ਹਾਂ ਤਾਂ ਜੇ ਆਪਾਂ ਸੱਚਮੁੱਚ ਚੱਲੀਏ ਨਾ ਤਾਂ ਆਪਣੀ ਤਾਂ ਇਹ ਵਰਲਡ ਲੈਵਲ ਹੀ ਬਣੀ ਪਈ ਹੈ ਹੁਣ ਕਿੰਨੇ ਮੁਲਕ ਹੈ ਅਮਰੀਕਾ ਕੈਨੇਡਾ ਆਸਟ੍ਰੇਲੀਆ ਠੀਕ ਹੈ ਜੀ ਨਿਊਜ਼ੀਲੈਂਡ ਹੋ ਗਿਆ ਨਿਊਜ਼ੀਲੈਂਡ ਤੋਂ ਬਾਅਦ ਹੋ ਗਿਆ ਜੀ ਆਪਣਾ ਇੰਗਲੈਂਡ ਹੋ ਗਿਆ ਜੀ ਠੀਕ ਹੈ ਉਹਦੇ ਇੰਗਲੈਂਡ ਦੇ ਕਾਫੀ ਮੁਲਕ ਹੋਰ ਹੈ ਜਿਨ੍ਹਾਂ ਨੂੰ ਆਪਾਂ ਨਾਵਾਂ ਦੇ ਵਿੱਚ ਵੀ ਭੋਜਨ ਪੁਰਤਗਾਲ ਵੀ ਕੋਈ ਬੈਠਾ ਕੋਈ ਕਿਤੋਂ ਬੈਠਾ ਤੇ ਉਹ ਤੂੰ ਦੇਖ ਲੈ ਵੀ ਭਰਾ ਤੇ ਕਿੰਨੇ ਆ ਤੇ ਉਹਨਾਂ ਦੇ ਕੋਲੇ ਸਾਰਿਆਂ ਕੋਲੇ ਮੈਂਬਰਸ਼ਿਪ ਕਾਰਡ ਹੈ ਕਈ ਹੁਣ ਮੈਂਬਰ ਫੜਨਗੇ ਹੁਣ ਵੀ ਇਹਦੇ ਬਾਹਰ ਲੈਂਦਾ ਉਹਨਾਂ ਐਡਰੈਸ ਬਾਹਰ ਲਿਆ ਸਾਰਾ ਨੰਬਰ ਵੀ ਬਾਹਰ ਲਿਆ ਤੇ ਲੈ ਵੀ ਅਰਸਕੋ ਬਾਈ ਬਿੰਦੂ ਟਾਈਮ ਦਿੱਤਾ ਬਹੁਤ ਬਹੁਤ ਧੰਨਵਾਦ ਹਨਾ ਤੁਹਾਡਾ ਵੀ ਧੰਨਵਾਦ ਲੈ ਵੀ ਖਿੱਚ ਲਓ ਤਿਆਰੀ ਹਨਾ ਗਿਣਤੀ ਦਿਨ ਬਾਕੀ ਨੇਗੀ 30 ਨਵੰਬਰ 1 ਦਸੰਬਰ 2-3 ਚਾਰ ਦਿਨਾਂ ਦਾ ਮੇਲਾ ਹੈਗਾ ਪਸ਼ੂ ਮੰਡੀ ਧਨੌਲਾ ਬਰਨਾਲੇ ਦੇ ਲਾਗੇ ਰਹਿ ਜਾਂਦਾ ਬਰਨਾਲਾ ਜ਼ਿਲ੍ਹਾ ਪੈਂਦਾ ਹੈਗਾ ਅਤੇ ਉੱਥੇ ਹੀ ਮੇਲਾ ਹੋਣਾ ਗਾ ਅਤੇ ਜਿਹੜੀ ਵੱਡੀ ਗੱਲਬਾਤ ਹੈਗੀ ਪਿਛਲੀ ਵਾਰ ਵੀ ਸੁਧਾਰ ਹੋਇਆ ਗਾ ਨਵੇਂ ਬੰਦੇ ਜਿੱਤੇ ਹਾਂ ਨਵੇਂ ਬੰਦੇ ਜਿੱਤੇ ਅਤੇ ਕੈਮਰੇ ਦੇ ਹੇਠਾਂ ਜਿਹੜੀ ਦੁੱਧ ਚਵਾਈ ਹੋਣੀ ਹੈ ਅਤੇ ਇਸ ਵਾਰ ਪਹਿਲਾਂ ਨਾਲੋਂ ਵੀ ਟਫ ਕੰਮ ਹੋਊਗਾ ਅਤੇ ਇੱਕ ਲੱਤ 'ਤੇ ਖੜ੍ਹੇ ਹੋ ਕੇ ਡਿਊਟੀ ਦੇਣਗੇ ਸਾਰੇ ਭਰਾ ਅਤੇ ਬਈ ਖਿੱਚ ਕੇ ਤਿਆਰੀ ਪੂਰੀ ਫੁੱਲ ਤਿਆਰੀ ਕਰਕੇ ਆਇਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤਾਂ ਕਿ ਸਾਡੇ ਭਰਾ ਜਿਹੜੇ ਇੱਕ ਇੱਕ ਕੋਨੇ ਕੋਨੇ ਦੇ ਜਿਹੜੇ ਬੈਠੇ ਨੇ ਉਹਨਾਂ ਤੱਕ ਵੀਡੀਓ ਪਹੁੰਚੇ ਅਤੇ ਵੱਡਾ ਇਕੱਠ ਹੋਵੇ ਅਤੇ ਕਿਉਂਕਿ ਇੱਥੇ ਸਟਾਲਾਂ ਵਗੈਰਾ ਹੋਰ ਕਾਫੀ ਲੱਗ ਰਹੀਆਂ ਨੇਗੀਆਂ ਜਿਹੜਾ ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇਗੀਆਂ ਹੈ ਨਾ ਮਸ਼ੀਨਰੀ ਵੀ ਆ ਰਹੀ ਹੈ ਸਾਰੇ ਤਰ੍ਹਾਂ ਦਾ ਮਤਲਬ ਵਧੀਆ ਇੱਕ ਵੱਡਾ ਮੇਲਾ ਵੱਡਾ ਮੇਲਾ ਜੀ ਅਤੇ ਧੰਨਵਾਦ ਜੀ।